ਕੀਰਤ ਕੀ। ਗੁਰ ਰਾਮਦਾਸ ਰਾਖੋ ਸ਼ਰਨਾਈ। ਇੱਕ ਅਰਦਾਸ ਪਾਠ ਕੀਰਤ ਕੀ। ਗੁਰ ਰਾਮਦਾਸ ਰਾਖੋ ਸ਼ਰਨਾਈ। ਸ੍ਰੀ ਵਾਹਿਗੁਰੂ ਸਾਹਿਬ ਜੀ। ਸ੍ਰੀ ਵਾਹਿਗੁਰੂ ਸਾਹਿਬ ਜੀ। ਗੁਰ ਤੇਰਾ ਪੂਰਨ ਕਰਮ ਹੋਏ ਪ੍ਰਭ ਮੇਰਾ। ਇਹ ਬੇਨੰਤੀ ਸੁਣ ਪ੍ਰਭ ਮੇਰੇ, ਦੇ ਨਾਮ ਕਰੇ ਆਪਣੇ ਤੇਰੇ। ਆਪਣੀ ਸ਼ਰਨ ਰਾਖ ਪ੍ਰਭ ਦਾਤੇ। ਗੁਰ ਪ੍ਰਸਾਦ ਕੀਨੇ ਵਿਰਲੇ ਜਾਤੇ। ਬਿਨੋ ਬਿਨੋ ਪ੍ਰਭ ਮੇਰੇ ਨੀਤਾ। ਚਰਨ ਕਮਲ ਵਸੇ ਮੇਰੇ ਜੀਤਾ। ਨਾਨਕ ਕਰੇ ਅਰਦਾਸ। ਵਿਸਰ ਨਾਹੀ ਪੂਰਨ ਗੁਣ ਦਾਸ। ਨਾਨਕ ਕਰੇ ਅਰਦਾਸ। ਵਿਸਰ ਨਾਹੀ ਪੂਰਨ ਗੁਣ ਦਾਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਸਾਹਿਬ ਜੀ। ਗਿਆਨ ਧਿਆਨ ਕਿਛ ਕਰਮ ਨ ਜਾਣਾ, ਹਾਰ ਨ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਜਿਤਾ ਸਮੁੰਦ ਸਾਗਰ ਨੀਰ ਭਰਿਆ, ਤੇਤੇ ਔਗਣ ਹਮਾਰੇ। ਦਇਆ ਕਰੋ ਕਿਛ ਮੇਰੇ ਉਪਾਉ, ਡੁੱਬਦੇ ਪੱਥਰ ਤਾਰੇ। ਜੀੜਾ ਅਗਨ ਬਰਾਬਰ ਤਪੈ, ਭੀਤਰ ਵਗੇ ਕਾਤੀ। ਪ੍ਰਣਵਤ ਨਾਨਕ ਹੁਕਮ ਪਛਾਣੇ, ਸੁਖ ਹੋਵੈ ਦਿਨ ਰਾਤੀ। ਸੋ ਕੋ ਟਲ ਗੁਰ ਸੇਵੀਐ, ਐਨਸ ਸਹਿਜ ਸੁਭਾਏ। ਦਰਸ਼ਨ ਪਰਸਿਐ ਗੁਰੂ ਕੈ, ਜਨਮ ਮਰਨ ਦੁਖ ਜਾਏ। ਸਜਣ ਸਚਾ ਪਾਤਸ਼ਾਹ, ਫਿਰ ਸਾਹਾਂ ਦੇ ਸਾਹ। ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵਿਸਾਹ। ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹੱਲਾ ਪੰਜਵਾਂ। ਘਰ ਬਾਰਵਾਂ। ਇਕ ਓੰਕਾਰ ਸਤਿਗੁਰ ਪ੍ਰਸਾਦਿ। ਬੰਦਨਾ ਹਰ ਬੰਦਨਾ ਗੁਣ ਗਾਵੋ ਗੋਪਾਲ ਰਾਏ। ਬੰਦਨਾ ਹਰ ਬੰਦਨਾ ਗੁਣ ਗਾਓ ਗੋਪਾਲ ਰਾਏ। ਰਹਾਉ ਵੱਡੇ ਭਾਗ ਭੇਟੇ ਗੁਰਦੇਵਾ।
ਅਪਰਾਧ ਮਿਟੇ ਹਰ ਸੇਵਾ। ਚਰਨ ਕਮਲ ਜਾ ਕਾ ਮਨ ਰਾਪੈ। ਫੂਗ ਅਗਨ ਤਿਸ ਜਨ ਨਾ ਵਿਆਪੈ। ਸਾਗਰ ਤਰਿਆ ਸਾਧੂ ਸੰਗ। ਨਿਰਭਉ ਨਾਮ ਜਪੁ ਹਰ ਰੰਗ। ਪਰ ਤਨ ਦੁਖ ਕਛ ਪਾਪ ਨ ਫੇੜੈ। ਜਮ ਜੰਧਾਰ ਨ ਆਵੈ ਨੇੜੈ। ਤ੍ਰਿਸ਼ਨਾ ਅਗਨ ਪ੍ਰਭ ਆਪ ਬੁਝਾਈ। ਨਾਨਕ ਉਦਰੈ ਪ੍ਰਭ ਸਰਨਾਈ। ਤ੍ਰਿਸ਼ਨਾ ਅਗਨ ਪ੍ਰਭ ਆਪ ਬੁਝਾਈ। ਨਾਨਕ ਉਦਰੈ ਪ੍ਰਭ ਸਰਨਾਈ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਧਨਾਸਰੀ ਮਹੱਲਾ ਪੰਜਵਾਂ। ਘਰ ਬਾਰਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਬੰਦਨਾ ਹਰ ਬੰਦਨਾ ਗੁਣ ਗਾਓ ਗੋਪਾਲ ਰਾਏ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀ, ਅੱਜ ਦਾ ਪਾਵਨ ਪਵਿੱਤਰ ਮਹਾਂਮੁਖ ਵਾਕ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਦੀ ਰਸਨਾ ਤੋਂ ਉਚਾਰਨ ਹੋਇਆ। ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਪਵਿੱਤਰ ਅੰਗ 683 ਔਰ 84 ਤੇ ਸੁਭਾਇਮਾਨ ਹੈ। ਸਤਿਗੁਰੂ ਜੀ ਕਿਰਪਾ ਰਹਿਮਤਾਂ ਕਰਨ। ਸਭਨਾਂ ਦੀਆਂ ਸੇਵਾਵਾਂ ਪਟਾਵਾਂ ਹਾਜ਼ਰੀਆਂ ਆਪਣੇ ਦਰ ਤੇ ਪ੍ਰਵਾਨ ਕਰਨ। ਦਰੋਂ ਘਰੋਂ ਸਿੱਖੀ ਸਿਦਕ ਭਰੋਸਾ ਨਾਮ ਦੀਆਂ ਦਾਤਾਂ ਸਤਿਗੁਰੂ ਜੀ ਬਖਸ਼ਿਸ਼ ਕਰਨ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਵਾਹਿਗੁਰੂ ਸਾਹਿਬ ਜੀ। ਆਓ ਗੌੜੀ ਸੁਖਮਨੀ ਮਹੱਲਾ ਪੰਜਵਾ। ਸ਼ਲੋਕ ਏਕ ਓੰਕਾਰ ਸਤਿਗੁਰ ਪ੍ਰਸਾਦ। ਆਦ ਗੁਰ ਏ ਨਮੈ ਜੁਗਾਦ ਗੁਰ ਏ ਨਮੈ ਸਤਿਗੁਰ ਏ ਨਮੈ ਸ੍ਰੀ ਗੁਰਦੇਵ ਏ ਨਮੈ। ਅਸ਼ਟਪਦੀ ਸਿਮਰੋ ਸਿਮਰ ਸਿਮਰ ਸੁਖ ਪਾਵਹੁ ਕਲ ਕਲੇਸ਼ ਤਨ ਮੈਂ ਮਿਟਾਵਹੁ। ਸਿਮਰੋ ਜਾਸ ਸੰਵਰ ਕੇ ਨਾਮ ਜਪਤ ਅਗਣਤ ਅਨੇਕੈ। ਵੇਦ ਪ੍ਰਾਮ ਸਿਮਰ ਸੁਧਾਖਰ ਕਿੰਨੇ ਰਾਮ ਨਕ ਆਖਰ। ਕਿਨ ਕਾ ਏਕ ਜੇ ਜੀਵ ਸਾਵੈ ਤਾਕੀ ਮਹਿਮਾ ਗਣੀ ਨ ਆਵੈ। ਕਾਖੀਏ ਕੇ ਦਰਸ ਤੁਹਾਰੋ ਨਾਨਕ ਓਨ ਸੰਗ ਮੋਇ ਉਦਾਰੋ। ਸੁਖ ਮਨੀ ਸੁਖ ਅੰਮ੍ਰਿਤ ਪ੍ਰਭ ਨਾਮ ਭਗਤ ਜਨਾ ਕੇ ਮਨ ਬਿਸਰਾਮ ਰਹਾਉ। ਪ੍ਰਭ ਕੇ ਸਿਮਰਨ ਗਰਭ ਨ ਬਸੇ ਪ੍ਰਭ ਕੇ ਸਿਮਰਨ ਦੁਖ ਜਨ ਨਸੇ। ਪ੍ਰਭ ਕੇ ਸਿਮਰਨ ਕਾਲ ਪਰ ਹਰੇ ਪ੍ਰਭ ਕੇ ਸਿਮਰਨ ਦੁਸ਼ਮਨ ਟਰੈ। ਪ੍ਰਭ ਸਿਮਰਤ ਕਛ ਬਿਗੜ ਨ ਲਾਗੈ ਪ੍ਰਭ ਕੇ ਸਿਮਰਨ ਅੰਤ ਜਾਗੈ। ਪ੍ਰਭ ਕੇ ਸਿਮਰਨ ਭਉ ਨ ਵਿਆਪੇ ਪ੍ਰਭ ਕੇ ਸਿਮਰਨ ਦੁਖ ਨ ਸੰਤਾਪੇ। ਪ੍ਰਭ ਕਾ ਸਿਮਰਨ ਸਾਧ ਕੇ ਸੰਗ ਸਰਬੰਧਾ ਨਾਨਕਾ ਰੰਗ। ਪ੍ਰਭ ਕੇ ਸਿਮਰਨ ਸੇਧ ਨੌ ਨਿਧ ਪ੍ਰਭ ਕੇ ਸਿਮਰਨ ਗਿਆਨ ਧਿਆਨ ਤਦ ਬੁੱਧ। ਪ੍ਰਭ ਕੇ ਸਿਮਰਨ ਜਪ ਤਪ ਪੂਜਾ ਪ੍ਰਭ ਕੇ ਸਿਮਰਨ ਬਿਨ ਸੇ ਦੂਜਾ। ਪ੍ਰਭ ਕੇ ਸਿਮਰਨ ਤੀਰਥ ਸਨਾਨੀ ਪ੍ਰਭ ਕੇ ਸਿਮਰਨ ਦਰਗੇ ਮਾਨੀ। ਪ੍ਰਭ ਕੇ ਸਿਮਰਨ ਹੋਏ ਸੋ ਭਲਾ ਪ੍ਰਭ ਕੇ ਸਿਮਰਨ ਸੋ ਫਲ ਫਲਾ। ਐਸੇ ਮਿਸਤ ਹੈ ਸਿਮਰੈ ਜਿਨ ਆਪ ਸਿਮਰਾਏ ਨਾਨਕ ਤਾਂ ਕੋਈ ਲਾਗੂ ਪਾਏ। ਪ੍ਰਭ ਕਾ ਸਿਮਰਨ ਸਭ ਤੇ ਊਚਾ ਪ੍ਰਭ ਕੇ ਸਿਮਰਨ ਦਰੇ ਮੋਚਾ। ਪ੍ਰਭ ਕੇ ਸਿਮਰਨ ਤ੍ਰਿਸ਼ਨਾ ਬੁਝਾਏ ਪ੍ਰਭ ਕੇ ਸਿਮਰਨ ਸਾਕੇ ਸੁਝਾਏ। ਪ੍ਰਭ ਕੇ ਸਿਮਰਨ ਨਾਹੀ ਜਮ ਤਰਾਸਾ ਪ੍ਰਭ ਕੇ ਸੁਨ ਪੂਰਨਾਸਾ। ਪ੍ਰਭ ਕੇ ਸੁਨ ਮਨ ਕੀ ਮਲ ਜਾਏ ਅੰਮ੍ਰਿਤ ਨਾਮ ਰਿਦ ਮੈਂ ਸਮਾਏ। ਪ੍ਰਭ ਜੀ ਬਸੇ ਸਾਧ ਕੀ ਰਸਨਾ ਨਾਨਕ ਜਨ ਕਾ ਦਾਸਨ ਦਸਨਾ। ਪ੍ਰਭ ਕੋ ਸਿਮਰੈ ਸੇ ਤਰਮੰਤੇ ਪ੍ਰਭ ਕੋ ਸਿਮਰੈ ਸੇ ਪਤਵੰਤੇ। ਪ੍ਰਭ ਕੋ ਸਿਮਰੈ ਸੇ ਜਨ ਪ੍ਰਵਾਨ ਪ੍ਰਭ ਕੋ ਸਿਮਰੈ ਸੇ ਪੁਰਖ ਪ੍ਰਧਾਨ। ਪ੍ਰਭ ਕੋ ਸਿਮਰੈ ਸੇ ਵੇ ਮੋਹਤਾਜੇ ਪ੍ਰਭ ਕੋ ਸਿਮਰੈ ਸੇ ਸਰਬ ਕੇ ਰਾਜੇ। ਪ੍ਰਭ ਕੋ ਸਿਮਰੈ ਸੇ ਸੁਗਾਸੀ ਪ੍ਰਭ ਕੋ ਸਿਮਰੈ ਸਦਾ ਬਿਨਾਸੀ। ਸਿਮਰਨ ਤੇ ਲਗ ਜਨ ਆਪ ਦਇਆਲਾ ਨਾਨਕ ਜਨ ਕੀ ਮੰਗੈ ਰਵਾਲਾ।
ਪ੍ਰਭ ਕੋ ਸਿਮਰੈ ਐਸੇ ਪਰਉਪਕਾਰੀ, ਪ੍ਰਭ ਕੋ ਸਿਮਰੈ ਤੇ ਸਭ ਲਹਾਰੀ, ਪ੍ਰਭ ਕੋ ਸਿਮਰੈ ਐਸੇ ਮੁਖ ਸੁਆਵੈ, ਪ੍ਰਭ ਕੋ ਸਿਮਰੈ ਸੁਖ ਵਿਆਵੇ, ਪ੍ਰਭ ਕੋ ਸਿਮਰੈ ਤਿਨ ਆਤਮ ਜੀਤਾ, ਪ੍ਰਭ ਕੋ ਸਿਮਰੈ ਤਿਨ ਨਿਰਮਰੀਤਾ, ਪ੍ਰਭ ਕੋ ਸਿਮਰੈ ਤਿਨ ਆਨੰਦ ਕਨੇਰੇ, ਪ੍ਰਭ ਕੋ ਸਿਮਰੈ ਵਸਿਆ ਨੇਰੇ, ਸੰਤ ਕਿਰਪਾ ਤੇ ਅੰਦਰ ਜਾਗ, ਨਾਨਕ ਸਿਮਰਨ ਪੂਰੇ ਭਾਗ। ਪ੍ਰਭ ਕੇ ਸਿਮਰਨ ਕਾਰਜ ਪੂਰੈ, ਪ੍ਰਭ ਕੇ ਸਿਮਰਨ ਕਬੂ ਨ ਚੂਰੈ, ਪ੍ਰਭ ਕੇ ਸਿਮਰਨ ਹਾਰ ਗੁਣ ਬਾਣੀ, ਪ੍ਰਭ ਕੇ ਸਿਮਰਨ ਸਹਿਜ ਸਮਾਨੀ, ਪ੍ਰਭ ਕੇ ਸਿਮਰਨ ਨਿਚਲ ਆਸਨ, ਪ੍ਰਭ ਕੇ ਸਿਮਰਨ ਕਮਲ ਉਗਾਸਨ, ਪ੍ਰਭ ਕੇ ਸਿਮਰਨ ਅਨਹਦ ਚੁਨਕਾਰ, ਸੁਖ ਪ੍ਰਭ ਸਿਮਰਨ ਕਾ ਅੰਤਰਮ ਪਾਰ, ਸਿਮਰੈ ਸੇ ਜਨ ਜਨ ਕੋ ਪ੍ਰਮਿਆ, ਨਾਨਕ ਤਿਨ ਸਰਣੀ ਪਿਆ। ਹਰ ਸਿਮਰਨ ਕਰ ਭਗਤ ਪ੍ਰਗਟਾਏ, ਹਰ ਸਿਮਰਨ ਲਗ ਬੇਦ ਪਾਏ, ਹਰ ਸਿਮਰਨ ਪੈ ਸਹਿਜ ਜਤੀ ਦਾਤੇ, ਹਰ ਸਿਮਰਨੀ ਚੌ ਕੁੰਡ ਜਾਤੇ, ਹਰ ਸਿਮਰਨ ਧਾਰੀ ਸਭ ਤਰਨਾ, ਸਿਮਰ ਸਿਮਰ ਹਰ ਕਾਰਨ ਕਰਨਾ, ਹਰ ਸਿਮਰਨ ਕੀਓ ਸਗਲ ਕਾਰਾ, ਹਰ ਸਿਮਰਨ ਮਿਆ ਨਿਰੰਕਾਰਾ, ਕਰ ਕਿਰਪਾ ਸਿਆ ਬੁਝਾਇਆ, ਨਾਨਕ ਗੁਰਮੁਖ ਹਰ ਸਿਮਰਨ ਤਿਨ ਪਾਇਆ। ਸ਼ਲੋਕ ਦੀਨ ਦਰਦ ਦੁਖ ਭੰਜਨਾ, ਕੜਕਨਾਥ ਅਨਾਥ, ਸ਼ਰਨ ਤੁਮਾਰੀ ਆਇਓ ਨਾਨਕੇ ਪ੍ਰਸਾਦ। ਅਸ਼ਟਪਦੀ ਜੈ ਮਾਤ ਪਿਤਾ ਸਤਮੀ ਤਨ ਭਾਈ, ਮਨ ਊਹਾ ਨਾਮ ਤੇਰੇ ਸੰਗ ਸਾਈ, ਜੈ ਮਾਂ ਭਿਆਨ ਤੂ ਜਮ ਦਲੈ, ਤੇ ਕੇਵਲ ਨਾਮ ਸੰਗ ਤੇਰੇ ਚਲੈ, ਜੈ ਮੁਸ਼ਕਲ ਹੋਵੇ ਅਤ ਭਾਰੀ, ਹਰ ਕੋ ਨਾਮ ਖਿਨ ਮੈਂ ਉਧਾਰੀ, ਅਨਕ ਪੁਨਹ ਚਰਨ ਕਰਤ ਨਹੀਂ ਤਰੇ, ਹਰ ਕੋ ਨਾਮ ਕੋਟ ਪਾਪ ਪਰ ਹਾਰੇ, ਗੁਰਮੁਖ ਨਾਮ ਜਪੋ ਮਨ ਮੇਰੇ, ਨਾਨਕ ਪਾਵ ਸੂਖ ਨੇਰੇ, ਸਗਲ ਸ੍ਰੇਟ ਕੋ ਰਾਜਾ ਦੁਖੀਆ, ਹਰ ਕਾ ਨਾਮ ਜਪਤ ਸੁਖੀਆ, ਲਾਖ ਕੋੜੀ ਬੰਧਨ ਪਰੇ, ਹਰ ਕਾ ਨਾਮ ਜਪਤ ਨੇ ਤਰੇ, ਅਨਕ ਮਾਰਗ ਤ੍ਰਿਖ ਨਾ ਬੁਝਾਵੇ, ਹਰ ਕਾ ਨਾਮ ਜਪਤ ਅਗਾਵੇ, ਜੇ ਮਾਰਗ ਜਾਤ ਕੇਲਾ, ਤੇ ਹਰ ਨਾਮ ਸੰਗੂਤ ਸੁਹੇਲਾ, ਐਸਾ ਨਮਨ ਸਾ ਧਿਆਈਐ, ਨਾਨਕ ਗੁਰੂ ਪਰਮ ਗਤ ਪਾਈਐ, ਛੂਟਤ ਨਹੀਂ ਕੋਟ ਲਗ ਬਾਹੀ, ਨਾਮ ਜਪ ਤੇ ਪਾਰ ਉਪਰਾਈ, ਅਨਕ ਬਿਗਜੈ ਸ਼ਿੰਗਾਰੇ, ਹਰ ਕਾ ਨਾਮ ਤਤਕਾਲ ਉਦਾਰੇ, ਅਨਕ ਹੈ ਜੋ ਜਨਮੇ ਮਰ ਜਾਮ, ਨਾਮ ਜਪਤ ਪਾਵੇ ਬਸਰਾਮ, ਹਉ ਮੇਰਾ ਅਮਲ ਕਬਹੂ ਨਾ ਧੋਵੇ, ਹਰ ਕਾ ਨਾਮ ਕੂੜ ਪਾਪ ਖੋਵੇ, ਐਸਾ ਨਾਮ ਜਪ ਮਰ ਰੰਗ, ਨਾਨ ਪਾਈ ਸਾਧ ਕੇ ਸੰਗ, ਜੇ ਮਾਰ ਕੇ ਕਨੇ ਜਾਏ ਨਾ ਕੋਸਾ, ਹਰ ਕਾ ਨਾਮ ਉਹਾਂ ਸੰਗ ਤੋਸਾ, ਜੈ ਪੈਂਡੇ ਮਹੰਤ ਗੁਬਾਰਾ, ਹਰ ਕਾ ਨਾਮ ਸੰਗ ਉਜਿਆਰਾ, ਜਹਾਂ ਪਨ ਤੇਰਾ ਕੋ ਨਾ ਸਿਆਨੋ, ਹਰ ਕਾ ਨਾਮ ਤੇ ਨਾਲ ਪਛਾਨੋ, ਜੈ ਮਾਂ ਪਿਆਨ ਤਬ ਦਵੋ ਕਾਮ, ਤੇ ਹਰ ਕੇ ਨਾਮ ਕਿਤੋਂ ਪਰਸ਼ਾਮ, ਜਹਾਂ ਤਿਖਾ ਮਨ ਦੁਜ ਆ ਕਰਖੈ, ਤੇ ਨਾਨਕ ਹਰ ਹਰ ਅੰਮ੍ਰਿਤ ਬਰਖੇ, ਭਗਤ ਜਨੇ ਬਰਤ ਨਾਮ, ਸੰਜਨਾ ਕੇ ਮਨ ਬਿਸਰਾਮ, ਹਰ ਕਾ ਨਾਮ ਦਾਸ ਕੀ ਓਟ, ਹਰ ਕੇ ਨਾਮ ਦਰੇ ਜਨ ਕੋਟ, ਹਰ ਜਸ ਕਰ ਸੰਤ ਰਾਤ, ਹਰ ਹਰ ਔਖਦ ਸਾਧ ਕੁਮਾਦ, ਹਰ ਜਨ ਕੇ ਹਰ ਨਾਮ ਦਾਨ, ਪਾਰ ਬ੍ਰਹਮ ਜਨ ਕੀਨੋ ਦਾਨ, ਮਨ ਤਨ ਰੰਗ ਰਤੇ ਰੰਗ ਕੈ, ਨਾਨ ਜਨ ਕੇ ਬਿਰਤੋ ਵਿਵੇਕੈ, ਹਰ ਕਾ ਨਾਮ ਜਨ ਕੋ ਮੁਕਤ ਜੁਗਤ, ਹਰ ਕੇ ਨਾਮ ਜਨ ਕੋ ਤ੍ਰਿਪਤ ਭੁਗਤ, ਹਰ ਕਾ ਨਾਮ ਜਨ ਕਾ ਰੂਪ ਰੰਗ, ਨਾਮ ਜਪਤ ਕਾ ਪਰੇ ਨ ਭੰਗ, ਹਰ ਕਾ ਨਾਮ ਜਨ ਕੀ ਵਡਿਆਈ, ਹਰ ਕੇ ਨਾਮ ਜਨ ਸ਼ੋਭਾ ਪਾਈ, ਹਰ ਕਾ ਨਾਮ ਜਨ ਕੋ ਭੋਗ ਜੋ, ਹਰ ਨਾਮ ਜਪਤ ਕਿਨ੍ਹਾਂ ਵਿਹੋਗ, ਜਨ ਰਾਤਾ ਨਾਮ ਕੀ ਸੇਵਾ, ਨਾਨ ਪੂਜੇ ਹਰ ਹਰ ਦੇਵਾ, ਹਰ ਹਰ ਜਨ ਕੇ ਮਾਲਕ ਜੀਨਾ, ਹਰ ਤਨ ਜਨ ਕੋ ਆਪ ਪ੍ਰਭ ਦੇਨਾ, ਹਰ ਹਰ ਜਨ ਕੋ ਉਠਤਾਣੀ, ਹਰ ਪ੍ਰਤਾਪ ਜਨ ਅਵਰਨ ਜਾਣੀ, ਓਤ ਭੋਜਨ ਹਰ ਰਸ ਰਾਤੇ, ਸੁਨ ਸਮਾਤ ਨਾਮ ਰਸ ਮਾਥੇ, ਆੜ ਪੈਰ ਜਨ ਹਰ ਹਰ ਜਪੇ, ਹਰ ਕਾ ਭਗਤ ਪ੍ਰਤਨੀਸ਼ਾ ਪੈ, ਹਰ ਕੀ ਭਗਤ ਮੁਕਤ ਬਹੁ ਕਰੈ, ਨਾ ਜਨ ਸੰਕੇਤੇ ਤਰੇ, ਪਾਰ ਜਾਤੇ ਹਰ ਕੋ ਨਾਮ, ਕਾਮ ਤੇਨ ਹਰ ਹਰ ਗੁਣ ਕਾਮ, ਸਭ ਤੇ ਉਤਮ ਹਰ ਕੀ ਕਥਾ, ਨਾਮ ਸੁਨਤ ਦਰ ਦੁਖ ਲਤਾ, ਨਾ ਕੀ ਮਹਿਮਾ ਸੰਤਰੇ ਵਸੇ, ਸੁਨ ਪ੍ਰਤਾਪ ਦੁਰਸਮ ਨਸੇ, ਸੰਤ ਕਾ ਸੰਗ ਉਡ ਭਾਗੀ ਪਾਈਐ, ਸੰਤ ਕੀ ਸੇਵਾ ਨਾਮ ਧਿਆਈਐ, ਨਾਮ ਤੁਲਕ ਸ਼ਬਰ ਨ ਹੋਏ, ਨਾਨਕ ਗੁਰਮੁਖ ਨਾਮ ਪਾਵੇ ਜਨ ਕੋਏ, ਸ਼ਲੋਕ ਬਹੁ ਸ਼ਾਸਤਰ ਬਹੁ ਸਿਮਰਤੀ, ਪੇਖੇ ਸਰਬ ਢੰਡੋਲਾ, ਉਜਸ ਨਾਈ ਹਰ ਹਰੇ, ਨਾਨਕ ਨਾਮ ਮੋਲ ਅਸ਼ਟਪਦੀ, ਜਾਪ ਤਾਪ ਗਿਆਨ ਸਭ ਧਿਆਨ, ਖੜ ਸ਼ਾਸਤਰ ਸਿਮਰਤ ਖਿਆਨ, ਯੋਗ ਅਭਿਆਸ ਕਰਮ ਧਰਮ ਕਿਰਿਆ, ਸਗਲ ਤਿਆਗ ਬਨ ਮਧਿ ਫਿਰਿਆ, ਅਨਕ ਪ੍ਰਕਾਰ ਕੇ ਬੋ ਜਤਨਾ, ਪੁੰਨ ਦਾਨ ਹੋਮੇ ਬੋ ਰਤਨਾ, ਸਰੀਰ ਕਟਾਏ ਹੋਮੇ ਕਰ ਰਾਤੀ, ਵਰਤਨੇ ਕਰੈ ਬੋ ਭਾਂਤੀ, ਨਹੀਂ ਤੁਰ ਰਾਮ ਨਾਮ ਵਿਚਾਰ, ਨਾਨਕ ਗੁਰਮੁਖ ਨਾਮ ਜਪੇ ਇੱਕ ਵਾਰ, ਨੌ ਖੰਡ ਪ੍ਰਿਥਵੀ ਫਿਰੈ ਚਿਰ ਜੀਵੇ, ਮਹਾਦਾਸ ਤਪੀ ਸਰ ਥੀਵੇ, ਅਗਰ ਮੈਂ ਹੋਮਤ ਪ੍ਰਾਨ ਕਨਕ ਆਸਵ, ਹੈਵਰ ਭੂਮ ਦਾਨ, ਨਿਉਲੀ ਕਰਮ ਕਰਬੋ ਆਸਨ, ਜਨ ਮਾਰਗ ਸੰਜਮਾ ਸਾਧਨ, ਨਿਮਖ ਕਰ ਸਰੀਰ ਕਟਾਵੇ, ਤਉ ਪੀ ਹੋਮੇ ਮੈਲ ਜਾਵੇ, ਹਰ ਕੇ ਨਾਮ ਸੰਸਰ ਕਿਸ਼ਨਾਹੇ, ਨਾਨਕ ਗੁਰਮੁਖ ਨਾਮ ਜਪਤ ਗਤ ਪਾਹੇ, ਮਨ ਕਾਮਨਾ ਤੀਦੇ ਛੁਟੈ, ਗਰਭ ਮਨ ਮਨ ਤੇ ਹੁਟੈ, ਸੋਚ ਕਰੇ ਦਿਨ ਸਾਰਾਤ, ਮਨ ਕੀ ਮੈਲ ਤਨ ਤੇ ਜਾਸ, ਇਸ ਦੇਹ ਕਬੋ ਸਾਧਨਾ ਕਰੈ, ਮਨ ਤੇ ਕਬੂ ਹੋ ਨ ਵਿਖਿਆ ਟਰੈ, ਜਲ ਧੋਵੇਂ ਬਹੁ ਦੇਨ ਨੀਤ, ਸੁਧ ਕਾ ਕਾਚੀ ਪੀਤ, ਮਨ ਹਰ ਕੇ ਨਾਮ ਕੀ ਮਹਿਮਾ ਊਚ, ਨਾਨਕ ਨਾਦਰੇ ਪਦਤ ਬਹੁ ਮੂਚ, ਬਹੁਤ ਸਿਆਣਪ ਚਮਕਾ ਭਉ ਵਿਆਪੇ, ਅਨਕ ਜਤਨ ਕਾ ਤ੍ਰਿਸ਼ਨਾ ਤਰਾਪੇ,
ਭੇਖ ਅਨੇਕ ਅਗਨਿ ਬੁਝੈ ਕੋਟ ਪਾ ਦਰਗਾ ਨਿਸਿਜਹਿ ਸ਼ੂਰਸ ਨਾਹਿਓ ਪਿਆਲ ਮੋਇ ਵਿਆਪੀ ਮਾ ਜਾਲ ਅਵਰ ਕਰਤੂਤ ਸਗਲੀ ਜਮ ਡਨ ਗੋਬਿੰਦ ਭਜਨ ਬਿਨ ਤਿਰ ਨਿਮਾਨੇ ਹਰ ਕਾ ਨਾਮ ਜਪਤ ਦੁਖ ਜਾਏ ਨਾਨ ਬੋਲੇ ਸਹਿ ਸੁਪਾਏ ਚਾਰ ਪਦਾਰਥ ਜੇ ਕੋ ਮੰਗੈ ਸਾਜਨਾ ਕੀ ਸੇਵਾ ਲਾਗੇ ਜੇ ਕੋ ਆਪਣਾ ਦੁਖ ਮਿਟਾਵੇ ਹਰ ਨਾਮ ਹਿਰਦੇ ਸਭ ਗਾਵੇ ਜੇ ਕੋ ਆਪਣੀ ਸ਼ੋਭਾ ਲੋਰੈ ਸਾਧ ਸੰਗ ਮੈਂ ਸ਼ੋਰੈ ਜੇ ਕੋ ਜਨ ਮਰਨ ਤੇ ਡਰੈ ਸਾਜਨ ਸਰਣੀ ਪਰੈ ਜੇ ਜਨ ਕੋ ਪ੍ਰਦਰ ਸੋ ਪਿਆਸਾ ਨਾਨ ਤੰਗ ਬਲ ਬਲ ਜਾਸਾ ਸਗਲ ਪੁਰਖ ਮੈਂ ਪੁਰਖ ਪ੍ਰਧਾਨ ਸਾਧ ਸੰਗ ਜਾ ਕਾ ਮਿਟੇ ਅਭਿਮਾਨ ਆਪ ਕੁਝ ਜਾਣੇ ਨੀਚਾ ਸੋ ਗਣਈਆ ਸਭ ਤੇ ਉੱਚਾ ਜਾ ਕਾ ਮਨੋ ਸਲ ਕਰੀਨਾ ਹਰ ਨਾਮ ਤਨ ਘੜ ਘਟੀਨਾ ਮਨ ਆਪਣੇ ਤੇ ਬ੍ਰਹਮ ਟਾਨਾ ਪੇਖੇ ਸਗਲ ਸ੍ਰਿਟ ਸਾਜਨਾ ਸੂਖ ਦੁਖ ਜਾਂ ਸਮ ਡਿਸ਼ਟੇਤਾ ਨਾਨ ਪਾ ਪੁੰਨ ਨਹੀਂ ਲੇਪਾ ਨਿਰ ਧਨ ਕੋ ਤਨ ਤੇਰੋ ਨਾਉ ਨਿਥਾਵੇਂ ਕੋ ਨਾਉ ਤੇਰਾ ਥਾਉ ਨਿਬਾਣੇ ਕੋ ਪਰਾ ਤੇਰੋ ਮਾਨ ਸਗਲ ਘਟਾਂ ਕੋ ਦੇਵਦਾਨ ਕਰਨ ਕਰਾਵਨ ਹਾਰ ਸੁਆਮੀ ਸਗਲ ਘਟਾਂ ਕੇ ਅੰਤਰ ਜਾਮੀ ਆਪਣੀ ਗਤ ਮਿਤ ਜਨ ਆਪੇ ਆਪਨ ਸੰਗਾ ਪ੍ਰਭਰਾਤੇ ਤੁਮਰੀ ਉਸਤ ਤੁਮ ਤੇ ਹੋਏ ਨਾਨਕ ਅਵਨ ਜਾਨ ਸਕੋਏ ਸਰਬ ਧਰਮ ਸ੍ਰਿਟ ਧਰਮ ਹਰ ਕੋ ਨਾਮ ਜਨ ਨਿਰਮਲ ਕਰਮ ਸਗਲ ਕਿਰਮੈ ਉਤਮ ਕਿਰਿਆ ਸਾਧ ਸੰਗ ਧਰਮਤ ਮਲ ਹਰਿਆ ਸਗਲ ਉਦਮ ਉਦਮ ਭਲਾ ਹਰ ਕਾ ਨਾਂ ਜਪੋ ਜੀ ਸਦਾ ਸਗਲ ਬਾਣੀ ਮੇ ਅੰਮ੍ਰਿਤ ਬਾਣੀ ਹਰ ਕੋ ਜਾਸੁ ਰਸਨ ਮੁਖਾਨੇ ਸਗਲ ਥਾਂ ਤੇ ਉਹ ਉਤਮ ਥਾਨ ਨਾ ਜੇ ਕੜਵਾਸੇ ਹਰ ਨਾਮ ਸ਼ਲੋਕ ਨਿਰਗੁਣ ਯਾਰ ਆਨਿਆ ਸੋ ਪ੍ਰਸਾਦ ਸੰਭਾਲ ਜਨ ਕੀਆ ਤੇ ਚੀਤ ਰੱਖ ਨਾਨ ਨਿਭੇ ਨਾਲ ਅਸ਼ਟਪਦੀ ਰਾ ਮਈਆ ਕਿ ਗੁਣ ਚਿਤ ਪ੍ਰਾਣੀ ਕਵਨ ਮੂਲ ਤੇ ਕਵਨ ਦ੍ਰਿਸ਼ਟਾਨੇ ਜਿਤੋ ਸਾਜ ਸਵਾਰ ਸ਼ਿੰਗਾਰਿਆ ਗਰਭ ਅਗਮ ਜਨ ਉਭਾਰਿਆ ਵਾਰ ਵਿਵਸਥਾ ਤੇ ਪਿਆਰੇ ਦੂਧ ਪਰ ਜੋ ਬਨਾ ਭੋਜਨ ਸੁਖ ਸੂਧ ਬਿਰਤ ਪਿਆ ਪ੍ਰਸਾਗ ਸੈਨ ਮੁਖ ਪਿਆਉ ਬੈਠ ਕੋ ਦੈਨ ਇਹੋ ਨਿਰਗੁਣ ਗੁਣ ਕਛਣ ਬੂਝੈ ਬਖਸ਼ ਲਿ ਉਤਨਾਨ ਸਿਜੈ ਜੇ ਪ੍ਰਸਾਦ ਤਰਪਰ ਸੁਖ ਬਸੈ ਸਤ ਭਰਾਤ ਮੀਤ ਬਨਿਤਾ ਸੰਗਸੈ ਜੇ ਪ੍ਰਸਾਦ ਪੀਵੇਂ ਸੀਤ ਜਲਾ ਸੁਖਦਾਈ ਪਵਨ ਪਾਕ ਅਮੁਲਾ ਜੈ ਪ੍ਰਸਾਦ ਭੋਗੇ ਸਭ ਰਸਾ ਸਗਲ ਸਮਗਰੀ ਸੰਗ ਸਾਸ ਬਸਾ ਦੀਨ ਹਸ ਭਾਵ ਕਰਨੇ ਤਰਸਨਾ ਤਿਸੇ ਤਿਆਗ ਅਵਰ ਸੰਗ ਰਚਨਾ ਐਸੇ ਦੁਖ ਹੈ ਮੋੜਾ ਵਿਆਪੇ ਨਾਨਕ ਕਰ ਲਿਓ ਪ੍ਰਭਾਪੇ ਆਦ ਅੰਤ ਜੋ ਰੱਖਣ ਹਾਰੇ ਤੇ ਸੰਪ੍ਰੀਤਨ ਕਰੇ ਗਵਾਰ ਜਾਂ ਕੀ ਸੇਵਾ ਨਾਮ ਨਿਤ ਪਾਵੇ ਤਾਂ ਸੇ ਮੂੜਾ ਮਨ ਨੀ ਲਾਵੇ ਜੋ ਠਾਕਰ ਸਸਦਾ ਦੂਰੇ ਤਾਂ ਗਵੰਤਾ ਜਾਨ ਦੂਰੇ ਜਾਂ ਕਿ ਟਹਿਲ ਪਾਵੇਂ ਦਰਗਮਾਨ ਤੇ ਸਿਵ ਸਾਰੇ ਮੁਕਦੇ ਜਾਨ ਸਦਾ ਸਦਾ ਪੂਰਨ ਹਾਰ ਨਾਨਕ ਰਾਖਣਾ ਰੁਪਾਰ ਰਤਨ ਤਿਆਗ ਕੌੜੀ ਸੰਗ ਰਚੇ ਸਾਜ ਛੋੜ ਝੂਠ ਸੰਗ ਬਚੈ ਜੋ ਛੜਨਾ ਆਸ ਸਥਿਰ ਕਰ ਮਾਨੈ ਜੋ ਹੁਣ ਤੋਂ ਦੂਰ ਪ੍ਰਾਨੈ ਛੋੜ ਜਾਏ ਤਿਸ ਕਾ ਸ਼ਰਮ ਕਰੇ ਸੰਗ ਸਾਹਿਤ ਪਰ ਹਰੇ ਚੰਦਨ ਲੇਪ ਉਤਾਰੇ ਧੋਏ ਗਰਤ ਪ੍ਰੀਤ ਭਸਮ ਸੰਗ ਹੋਏ ਅੰਧਕੂਪ ਮੈਂ ਪਤ ਬਿਕਰਾਲ ਨਾਨਕ ਕਾਲਿ ਉਪਰ ਦਇਆਲ ਕਰਤੂਤ ਪਸ਼ੂ ਕੀ ਮਾਸ ਜਾਤ ਲੋਭ ਚਾਰਾ ਕਰੇ ਦਿਨ ਰਾਤ ਬਾਰ ਭੇਖ ਅੰਤਰ ਮਨ ਆ ਸ਼ਬਦ ਨੇ ਕਰਕੇ ਛਪਾਇਆ ਬਾਰ ਗਿਆਨ ਧਿਆਨ ਸਨਾਨ ਅੰਤਰ ਵਿਆਪੀ ਲੋ ਸਮਾਨ ਅੰਤਰ ਅਗਨ ਬਾਰ ਤਨ ਸੁਹਾ ਗਲ ਪਾਥਰ ਕੈਸੇ ਤਰਿਆ ਥਾ ਜਾਂ ਕੇ ਅੰਤਰ ਪਸੇ ਪ੍ਰਭਾਪ ਨਾਨਕ ਜਨ ਸਹਿ ਸਮਾਤ ਸੋਹਣਿਆਂ ਦਾ ਕੈਸੇ ਮਾਰਗ ਪਾਵੇ ਕਰ ਗਿਓ ਲਿਹੋ ਓੜ ਨਿਭਾਵੇ ਕਾਮ ਚਾਰਤ ਬੂਝੇ ਡੋਰਾ ਨਿਸ ਕਈ ਆਏ ਤੋ ਸਮਝੇ ਭੋਰਾ ਕਹਾ ਬੇਸਨ ਪਰ ਗਾਵੇ ਗੋਗਾ ਜਤਨ ਕਰੇ ਤੋਂ ਭੀ ਸੁਰ ਪੰਗ ਕੈ ਪਿੰਗਲ ਪਰਬਤ ਪਰ ਭਵਨ ਨਹੀਂ ਹੋਤ ਉਹਾਂ ਸੁਗਵਣ ਕਰਤਾਰ ਕਰਨਾ ਮੇ ਦੀਨ ਬੇਨਤੀ ਕਰੈ ਨਾ ਤੁਮਰੀ ਕਿਰਪਾ ਤਰੈ ਸੰਗ ਸਹਾਈ ਸਵਨ ਜੀਤ ਜੋ ਬਰਾਈ ਤਸ ਪੀਤ ਬਲੂਆ ਕੈ ਗੁਰ ਪੀਤਰ ਬਸੇ ਆਨੰਦ ਕੀਰ ਮਾਰਗ ਰਸੇ ਦ੍ਰਿੜ ਕਰ ਮਾਨੇ ਮਨੇ ਪ੍ਰਤੀਤ ਕਾਲ ਨ ਆਵੇ ਮੁੜੇ ਚੀਤ ਬੈਰ ਵਿਰੋਧ ਕਾਮ ਕ੍ਰੋਧ ਮੋਹ ਝੂਠ ਕਰ ਮਾਨ ਲੋ ਧਰੋ ਇਉਂ ਜੁਗਤ ਬਿਹਾਨੇ ਕਈ ਜਨਮ ਨਾਨਕ ਰਾਖ ਲਿਓ ਆਪਨ ਕਰ ਕਰਮਾ ਤੂੰ ਠਾਕਰ ਤੁਮ ਪੈ ਅਰਦਾਸ ਹੈ ਜੀਉ ਪਿਣ ਸਭ ਤੇਰੀ ਰਾਸ ਤੁਮ ਮਾਤ ਪਿਤਾ ਬਾਰਿਕ ਤੇਰੇ ਤੁਮਰੀ ਕਿਰਪਾ ਮੈਂ ਸੂਕ ਨ ਰੇ ਕੋ ਨ ਜਾਣੇ ਤੁਮਰਾ ਅੰਤ ਉਚੇ ਤੇ ਉਚਾ ਭਗਵੰਤ ਸਗਲ ਸਮਗਰੀ ਤੁਮਰੇ ਸੂਤਰ ਧਾਰੀ ਤੁਮ ਤੇ ਹੋਏ ਸਵਾਗਿਆਕਾਰੀ ਤੁਮਰੀ ਗਾਤ ਮੈਂ ਤੈ ਤੁਮੇ ਜਾਨੀ ਨਾਨਕ ਦਾਸ ਕੁਰਬਾਨੀ ਸ਼ਲੋਕ ਦੇਣ ਹਾਰ ਪ੍ਰਾ ਛੋੜ ਕੇ ਲਾਗਿਆਨ ਸੁਆਹੇ ਨਾਨਕ ਨਸੀ ਜਹੀ ਬਿਨ ਨਾਵੇ ਪਤ ਜਾ ਅਸ਼ਟਪਦੀ ਦਸ ਬਸਤੂ ਲੈ ਪਾਛੇ ਪਾਗ ਬਸਤ ਕਾਰ ਮੇ ਖੋੜ ਗੁਆ ਵੇਗ ਪੀਨਾ ਦੇ ਦਸ ਪੀਹਲੇ ਤੋ ਮੂੜਾ ਕਉ ਕਾਂਕਰੇ ਜੇ ਠਾਕਰ ਸਿਵਨਾਈ ਚਾਰਾ ਤਾਂ ਕੋ ਕੀਜੇ ਸਾਧ ਨਮਸਕਾਰਾ ਜਾ ਕੇ ਮੈਂ ਲਾਗਾ ਪ੍ਰ ਮੀਠਾ ਸਰਬ ਸੁਖ ਤਾਂ ਮਨ ਬੂਠਾ ਜੇ ਜਨ ਆਪਣਾ ਹੁਕਮ ਮਨਾਇਆ ਸਰਬ ਥੋ ਨਾਨਕ ਤਿਨ ਪਾਇਆ ਅਗਨ ਛਾਉ ਆਪਣੀ ਦੇ ਰਾਸ ਖਾਦ ਪੀ ਵਰਤੇ ਆਨੰਦ ਉਲਾਸ ਆਪਣੀ ਅਮਾਨ ਕਛ ਬੌਰ ਸਾਹੁਲੇ ਅਗਿਆਨੀ ਮਰ ਰੋਕ ਕਰੇ ਆਪਣੀ ਪ੍ਰਤੀਤਾ ਵੀ ਖੋਵੇ ਬੌਰਸ ਕਾ ਵਿਸ਼ਵਾਸ ਨ ਹੋਏ ਜੇ ਕੀ ਬਾਤ ਆਗੇ ਰਾਖੇ ਪ੍ਰਾਗਿਆ ਆਗਿਆ ਮਾਨੇ ਮਾਤੇ ਉਤੇ ਚੌਗਣ ਕਰੇ ਨਿਹਾਲ ਨਾਨਕ ਸਾਹਿਬ ਸਦਾ ਦਇਆਲ ਅਨਕ ਭਾਂਤ ਮਾਇਆ ਕੇ ਹੇਤ ਸਰ ਪਰ ਹੋਵਤ ਜਾਣੇਤ ਬਿਰਕੀ ਸ਼ਾ ਸੁਰੰਗ ਲਾਵੇ
ਉਹ ਬਿਨ ਸਿਓ ਮਨ ਪਛੁਤਾਵੇ, ਜੋ ਦਿਸ ਚਲਨਹਾਰ ਲਵ ਟਰਿਓ ਤੇ ਅੰਧਾਰ। ਬਟਾਉ ਸੋ ਲਾਵੇ ਨੇਤਾ ਕੋ ਆਥ ਨ ਆਵੇ, ਕੇ ਮਨ ਹਰ ਕੇ ਨਾਮ ਕੀ ਪ੍ਰੀਤ ਸੁਖਦਾਈ। ਕਰ ਕਿਰਪਾ ਨਾਨਕਾ ਪੋ ਲੈ ਲਾਈ, ਮਿਥਿਆ ਤਨ ਧਨ ਕੁਟੁੰਬ ਸਭਾਇਆ। ਮਿਥਿਆ ਹਮਿ ਮਮਤਾ ਮਾਇਆ, ਮਿਥਿਆ ਰਾਜ ਜੋਬਨ ਧਨ ਮਾਲ। ਮਿਥਿਆ ਕਾਮ ਕ੍ਰੋਧ ਵਿਕਰਾਰ, ਮਿਥਿਆ ਰਾਸ ਅਸਥि ਅਸਵ ਵਸਤਰਾ। ਮਿਥਿਆ ਰੰਗ ਸੰਗ ਮਾਇਆ ਪੇਖਸਤਾ, ਮਿਥਿਆ ਧਰੋ ਮੋਹ ਅਭਿਮਾਨ। ਮਿਥਿਆ ਆਪਸ ਊਪਰ ਕਰਤ ਗੁਮਾਨਾ, ਸਥਿਰ ਭਗਤ ਸਾਧ ਕੀ ਸਰਣ। ਨਾਨਕ ਜਪ ਜਪ ਜੀਵੇ ਹਰ ਕੇ ਚਰਨ। ਮਿਥਿਆ ਸਰਵਨ ਪਰ ਨਿੰਦਾ ਸੁਣੇ, ਮਿਥਿਆ ਹਸ ਪਰ ਦਰਪ ਕੋ ਹਿਰੇ। ਮਿਥਿਆ ਨੇਤਰ ਪੇਖ ਪਰ ਤ੍ਰਿਆ ਰੂਪਾਦ, ਮਿਥਿਆ ਰਸਨਾ ਪੂਰਨ ਅਨ ਸਵਾਦ। ਮਿਥਿਆ ਚਰਨ ਪਰ ਵਿਕਾਰ ਕੋ ਧਾਵੇ, ਮਿਥਿਆ ਮਨ ਪਰ ਲੋਲ ਭਾਵੇ। ਮਿਥਿਆ ਤਨਿ ਪਰਉਪਕਾਰਾ, ਮਿਥਿਆ ਬਾਸ ਲੇਤ ਬਕਾਰਾ। ਬਿਨ ਬੂਝੇ ਮਿਥਿਆ ਸਭ ਹੈ, ਸਫਲ ਦੇ ਨਾਨਕ ਹਰਿ ਨਾਮ ਲੈ। ਬਿਰਥੀ ਸਾਖਤ ਕੀ ਆਰਜਾ, ਸਾਜ ਬਿਨ ਕਹਿਓ ਸੂਚਾ। ਬਿਰਥਾ ਨਾਮ ਰਤਨੰਦ, ਮੁਖਾਵਤਾਂ ਕੇ ਦੁਰਗੰਧ। ਬਿਨ ਸਿਮਰਨ ਨਰੈਣ ਬਿਰਥਾ ਵਿਆਏ, ਮੇਘ ਬਿਨਾ ਜੋ ਖੇਤੀ ਜਾਏ। ਗੋਬਿੰਦ ਭਜਨ ਬਿਨ ਬਿਰਥੇ ਸਭ ਕਾਮ, ਜੋ ਕਿਰਪਨ ਕੀ ਨਿਰਾਸ ਦਾਮ। ਧਨ ਧਨ ਤੇ ਜਨ ਜਿਹੇ, ਘਟ ਬਸਿਓ ਹਰਿ ਨਾਉ। ਨਾਨਕ ਤਾ ਕੇ ਬਲ ਬਜਾਓ, ਰੈਤ ਅਵਰ ਕਛਾਵ ਕਮਾਵਤ। ਮਨ ਪ੍ਰੀਤ ਮੁਖ ਗੜ ਲਾਵਤ, ਜਨ ਹਾਰ ਪ੍ਰਭੂ ਪਰਬੀਨ। ਬਾਰ ਪੇਕਨ ਕਉ ਪੀਨ, ਆਵਰ ਉਪਦੇਸ ਆਵਨ ਕਰੇ। ਹੈ ਆਵ ਜਾਵ ਜਨਮ ਮਰੈ, ਜਿਸਕੇ ਅੰਤਰ ਬਸੇ ਨਿਰੰਕਾਰ। ਤੇ ਕੀ ਸੀਖ ਤਰੇ ਸੰਸਾਰ, ਜੋ ਤੁਮ ਭਾਨੇ ਤਿਨ ਪ੍ਰਜਾਤਾ। ਨਾਨਕ ਉਨ ਚੰਚਨ ਪ੍ਰਾਤਾ, ਕਰੋ ਬੇਨਤੀ ਪਾਰ ਬ੍ਰਹਮ ਸਾ ਜਾਣੇ। ਆਪਣਾ ਕੀ ਆਪੇ ਮਾਨੇ, ਆਪੇ ਆਪ ਆਪ ਕਰਤੇ ਵੇ ਰੱਖਦੇ। ਜੂਰ ਜਨਾਬ ਖੇਪ ਜਾਤ ਨੇਰਾ, ਉਹ ਬਾ ਸਿਆਣ ਸਗਲ ਤੇ ਰਹਿਤ। ਸਭ ਕਛ ਜਾਣੇ ਆਦਮ ਕੀ ਰਹਿਤ, ਜਿਸ ਭਾਵੇ ਤਿਸ ਲੈ ਲੜ ਲਾਏ। ਥਨ ਥਨ ਤ੍ਰਿਆ ਸਮਾਏ, ਸੋ ਸੇਵਕ ਜੇ ਕਿਰਪਾ ਕਰੇ। ਨਿਮਖ ਨਿਮਖ ਜਬ ਨਾਨਕ ਕਰੇ। ਸ਼ਲੋਕ ਕਾਮ ਕ੍ਰੋਧ ਅਰ ਲੋਭ ਮੋਹ ਬਿਨ ਚਾਹੇ ਹਮ ਏਵ। ਨਾਮ ਪ੍ਰਾਦ ਸਰਨਾਗਤੀ ਕਰ ਪ੍ਰਸਾਦ, ਗੁਰਦੇਵ ਅਸ਼ਟਪਦੀ। ਜੇ ਪ੍ਰਸਾਦ ਛਤੀ ਅੰਮ੍ਰਿਤ ਖਾਏ, ਤੇ ਠਾਕਰ ਕੋ ਰਖ ਮਨ ਵਾਹੇ। ਜੇ ਪ੍ਰਸਾਦ ਸੁਗੰਧਿਤ ਤਨ ਲਾਵੇ, ਤਿਸ ਕੋ ਸਿਮਰ ਪਰਮ ਗਤ ਪਾਵੇ। ਜੇ ਪ੍ਰਸਾਦ ਬਸੇ ਸੁਖ ਮੰਦਰ, ਤਿਸੇ ਧਿਆਏ ਸਦਾ ਮਨ ਅੰਦਰ। ਜੇ ਪ੍ਰਸਾਦ ਗ੍ਰਹਿ ਸੰਗ ਸੁਖ ਬਸਨਾ, ਆੜ ਪੈਰ ਸਿਮਰੋ ਤਿਸ ਰਸਨਾ। ਜੇ ਪ੍ਰਸਾਦ ਰੰਗ ਰਸ ਭੋਗ, ਨਾਨਕ ਸਦਾ ਧਿਆਈਆ ਧਿਆਵਨ ਜੋਗ। ਜੇ ਪ੍ਰਸਾਦ ਪਾਠ ਪਟੰਬਰ ਹੰਡਾਵੇ, ਤਿਸੇ ਤਿਆਗ ਤਵ ਨਿਭਾਏ। ਜੇ ਪ੍ਰਸਾਦ ਸੁਖ ਸਹਿਸ ਵੀਜੇ, ਮਨ ਆਠ ਪਾਹਰ ਤਾਂਗਾ ਜਾਗਾ ਵਿਜੇ। ਜੇ ਪ੍ਰਸਾਦ ਤੁਜ ਸਭ ਕੂ ਮਾਨੇ, ਮੁਖ ਤਾ ਕੋ ਜਸ ਰਸਨ ਮੁਖਾਨੇ। ਜੇ ਪ੍ਰਸਾਦ ਤਿਰੋ ਰਤਾ ਧਰਮ, ਮਨ ਸਦਾ ਧਿਆਏ ਕੇਲ ਪਾਰ ਬ੍ਰਹਮ। ਪ੍ਰਭ ਜੀ ਜਬਤ ਦਰਗਹਿ ਮਨ ਪਾਵੈ, ਨਾਨਕ ਪਾਸੇ ਤੇ ਕਰ ਜਾਵੇ। ਜੇ ਪ੍ਰਸਾਦ ਰੋਗ ਕੰਚਨ ਦੇਈ, ਲਿਵ ਲਾਉ ਤੇ ਰਾਮ ਸੁਨੇਹੀ। ਜੇ ਪ੍ਰਸਾਦ ਤੇਰਾ ਉਲਾਰੈ, ਤੋ ਮਨ ਸੁਖ ਪਾਵੇ ਹਰ ਹਾਜਾ ਕਹਿਤ। ਜੇ ਪ੍ਰਸਾਦ ਤੇਰੇ ਸਗਲ ਛਿੰਦਰ ਢਾਕੇ, ਮਨ ਸਰਣੀ ਪਰ ਠਾਕੁਰ ਪ੍ਰਭ ਤਾਕੇ। ਜੇ ਪ੍ਰਸਾਦ ਤੁਝ ਕੋ ਨ ਪਹੁੰਚੈ, ਮਨ ਸਾਸ ਸਾਸ ਸਿਮਰੋ ਪ੍ਰਭੂ ਚੈ। ਜੇ ਪ੍ਰਸਾਦ ਪਾਈ ਦੁਲਭ ਦੇਹ, ਨਾਨ ਤਾਂਗੇ ਭਗਤ ਕਰੇ। ਜੇ ਪ੍ਰਸਾਦ ਆਪ ਭੁਖ ਨ ਪੈ ਰੀਜੈ, ਮਨ ਤੇ ਸਿਮਰ ਸੁਖ ਆਸ ਕੀਜੈ। ਜੇ ਪ੍ਰਸਾਦ ਅਸਵ ਹਸਤ ਅਸਵਾਰੀ, ਮਨ ਤੇ ਪ੍ਰਗੋ ਕਬੂ ਨ ਵਿਸਾਰੀ। ਜੇ ਪ੍ਰਸਾਦ ਬਾਗ ਮਿਲਕ ਤਨਾ, ਰਾਗ ਪ੍ਰੋਏ ਪਰ ਆਪਣੇ ਮਨਾ। ਜਨ ਤੇਰੀ ਮਨ ਬੰਤ ਬਣਾਈ, ਊਠਤ ਬੈਠਤ ਸਦ ਤਿਥੇ ਧਿਆਈ। ਤਿਥੇ ਧਿਆਈ ਜੋ ਇੱਕ ਅਲਖੇ, ਇਹਾਂ ਊਹਾਂ ਨਾਨਕ ਤੇਰੇ ਰਖੈ। ਜੇ ਪ੍ਰਸਾਦ ਕਰੇ ਪੁੰਨ ਬਦਾਨ, ਮਨ ਆਠ ਪਾਰ ਕਰ ਦਿਖਾ ਧਿਆਨ। ਜੇ ਪ੍ਰਸਾਦ ਤੂੰ ਆਚਾਰ ਵਿਵਹਾਰੀ, ਤੇ ਪ੍ਰਭ ਕੋ ਸਾਜ ਸਾਜ ਤਾਰੀ। ਜੇ ਪ੍ਰਸਾਦ ਤੇਰਾ ਸੁੰਦਰ ਰੂਪ, ਸੋ ਪ੍ਰਭ ਸਿਮਰੋ